ਕੇਵਲ ਸਿੰਘ ਜੀ, ਇਹ ਸੋਹਣਾ ਖੁਰਦ ਤੋਂ ਆ ਤੇ ਇਹਨਾਂ ਦੀ ਪੁਰਾਣਾ ਸੀਗਾ ਰਿਕਸ਼ਾ ਤੇ ਇਹ ਕਹਿੰਦੇ ਸਾਨੂੰ ਨਵਾਂ ਲੈ ਦਿਓ। ਰਾਮਦਾਸ ਦੇ ਸੇਵਾ ਵੀ ਕਰਦੇ ਅੱਗੇ ਜਿਹੜਾ ਬੋਲੋ ਜੀ ਬੋਲੋ। ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਹੈ ਮਹਾਰਾਜ। ਇਸ ਗੁਰੂ ਦੇ ਸਿੰਘ ਦੀ ਅਰਦਾਸ ਸ਼੍ਰੀ ਗੁਰੂ ਰਾਮਦਾਸ ਜੀ ਨੇ ਨੇੜੇ ਤੋਂ ਹੋ ਕੇ ਸੁਣੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਬਜ਼ੁਰਗ ਵਿਅਕਤੀ ਡੇਲੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕਰਦਾ ਸੀ ਕਿ ਉਸਨੂੰ ਕੋਈ ਨਵਾਂ ਰਿਕਸ਼ਾ ਲੈ ਦੇਵੇ ਤਾਂ ਜੋ ਉਹ ਵੀ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਤਾਂ ਦੱਸ ਦਈਏ ਕਿ ਇਹ ਬਜ਼ੁਰਗ ਵਿਅਕਤੀ ਜੋ ਕਿ ਪਹਿਲਾਂ ਇੱਕ ਰਿਕਸ਼ਾ ਚਲਾਉਂਦਾ ਸੀ, ਹਾਲਾਂਕਿ ਇਸਦਾ ਰਿਕਸ਼ਾ ਜੋ ਹੈ ਕਾਫੀ ਜ਼ਿਆਦਾ ਉਸਦੀ ਖਸਤਾ ਹਾਲਤ ਹੋ ਗਈ ਸੀ ਅਤੇ ਕੋਈ ਵੀ ਸਵਾਰੀ ਉਸਦੇ ਉੱਤੇ ਨਹੀਂ ਸੀ ਬਹਿੰਦੀ, ਅਤੇ ਫਿਰ ਇਹ ਬਜ਼ੁਰਗ ਵਿਅਕਤੀ ਜਾ ਕੇ ਡੇਲੀ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਕਿ ਇਸ ਨੂੰ ਕੋਈ ਰਿਕਸ਼ਾ ਦਵਾ ਦੇਵੇ ਤਾਂ ਜੋ ਇਹ ਵੀ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਤਾਂ ਜਦੋਂ ਇਸਦੀ ਇਹ ਵੀਡੀਓ ਇੱਕ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ ਤਾਂ ਕੁਝ NRI ਭਰਾ ਇਸਦੀ ਮਦਦ ਦੇ ਲਈ ਅੱਗੇ ਆਉਂਦੇ ਨੇ ਅਤੇ ਹੁਣ ਇਸ ਨੂੰ ਇੱਕ ਨਵਾਂ ਰਿਕਸ਼ਾ ਲੈ ਕੇ ਦਿੱਤਾ ਗਿਆ। ਤਾਂ ਖਬਰ ਸ਼੍ਰੀ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਵਿਅਕਤੀ ਦੀ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਤਾਂ ਹੁਣ ਉਸਦੀ ਮਦਦ ਕਰਨ ਦੇ ਲਈ ਕੁਝ NRI ਵੀਰ ਅੱਗੇ ਆਏ ਨੇ ਅਤੇ ਉਹਨਾਂ ਨੇ ਇਸ ਬਜ਼ੁਰਗ ਵਿਅਕਤੀ ਨੂੰ ਇੱਕ ਨਵਾਂ ਰਿਕਸ਼ਾ ਲੈ ਕੇ ਦਿੱਤਾ ਤਾਂ ਜੋ ਇਹ ਵੀ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਉੱਥੇ ਇਸ ਵਿਅਕਤੀ ਦੇ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਅੱਖਾਂ ਵੀ ਭਰ ਆਈਆਂ ਅਤੇ ਇਸਦਾ ਕਹਿਣਾ ਸੀ ਕਿ ਇਸਦੀ ਹੁਣ ਅਰਦਾਸ ਨੂੰ ਫਲ ਲੱਗਿਆ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਸਦੀ ਅਰਦਾਸ ਜੋ ਹੈ ਉਹ ਨੇੜੇ ਤੋਂ ਹੋ ਕੇ ਸੁਣੀ ਹੈ। ਕੇਵਲ ਸਿੰਘ ਜੀ, ਇਹ ਸੋਹਣਾ ਖੁਰਦ ਤੋਂ ਆ ਅਤੇ ਇਹਨਾਂ ਦੀ ਪੁਰਾਣਾ ਸੀਗਾ ਰਿਕਸ਼ਾ ਅਤੇ ਇਹ ਕਹਿੰਦੇ ਸਾਨੂੰ ਨਵਾਂ ਲੈ ਦਿਓ। ਰਾਮਦਾਸ ਦੇ ਸੇਵਾ ਵੀ ਕਰਦੇ ਰਾਮਦਾਸ ਰਾਮਦਾਸ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਆਪ ਚੱਲ ਕੇ ਆਏ ਨੇ, ਆਪ ਚੱਲ ਕੇ ਆਏ ਨੇ, ਤੁਸੀਂ ਇੱਥੇ ਸੇਵਾ ਕਰਦੇ ਹੋ ਨਾ ਗੁਰੂ ਰਾਮਦਾਸ ਦੇ ਘਰ ਕੋਟ ਕੋਟ ਧੰਨਵਾਦ ਕਹੋ। ਧੰਨ ਧੰਨ ਗੁਰੂ ਰਾਮਦਾਸ ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਵੀ ਮਹਾਰਾਜ ਬਲ ਬਖਸ਼ੇ, ਸੇਵਾ ਕਰਨ ਵਾਲੇ ਉਹਨਾਂ ਨੂੰ ਬਖਸ਼ੇ। ਕੋਈ ਗੱਲ ਨਹੀਂ, ਹਾਂਜੀ ਕਲੇਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਦੇ ਵੱਡੇ ਭਾਈ ਸਾਹਿਬ ਹਰਿੰਦਰ ਸਿੰਘ ਜੀ USA ਤੋਂ, ਜਿਨ੍ਹਾਂ ਦੇ ਸੰਯੋਗ ਦੇ ਨਾਲ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ ਅਤੇ ਗਰੀਬਾਂ ਪਰਿਵਾਰਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਗਲੇ ਨਾਲ ਲਾਇਆ, ਉਹਨਾਂ ਨੂੰ ਮਹਾਰਾਜ ਜੋ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਆ ਉਹਨਾਂ ਦੀ ਬਾਂਹ ਫੜ ਰਹੇ ਆ। ਗੁਰੂ ਰਾਮਦਾਸ ਜੀ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਤੁਸੀਂ ਲਵੋ ਟਰਾਈ ਅਤੇ ਨਾਲੇ ਛੱਡੋ ਜਕਾਰਾ, ਜਕਾਰਾ ਛੱਡੋ ਚੜੋ ਉੱਤੇ।